और चनी सर की हाल चाल सत श्री अकाल अंबरदार साहब धन भाग साडे जो तुसी दर्शन दते और साडे चरण पाए पैवे अड होने वाली गल्ला ना कर तू मेरा भरा वा तू मेरा यार है यार कोई झूठ नहीं जी आपां यार आ पर तेरे वर्गे जत यार मेरे वर्गे रामदासियां दे घट ही हुंदे ने तेरे वर्गी उच्ची सोच वाले बंदे टामेटा नहीं हुंदे आ जो आपां अंदर बैठ के चाह पीने आ ओ मैं तां पहले ही घरों विचार बना के आया ਜੇ ਮੈਂ ਚਾਹ ਚੰਨੀ ਕੋਲ ਜਾ ਕੇ ਪੀਣੀ ਆ ਆ ਜਾਓ ਬੈਠੋ ਬੈਠੋ ਅਸਰਜੀਤ ਕੌਰ ਮੇਰਾ ਯਾਰ ਲੰਬਰਦਾਰ ਆਇਆ ਚਾਹ ਪਾਣੀ ਬਣਾਓ ਇਹਦੇ ਲਈ ਵਾਹ ਹੋਰ ਸੁਣਾ ਲੰਬਰਦਾਰ ਸਾਹਿਬ ਸਭ ਠੀਕ ਠਾਕ ਹੈ ਜੀ ਸਾਰੇ ਠੀਕ ਠਾਕ ਆ ਤੂੰ ਆਪਣੀ ਦੱਸ ਬਸ ਠੀਕ ਆ ਜੀ ਚੱਲੀ ਜਾਂਦਾ ਜੀ ਆਪਣਾ ਵੀ ਸਤਿ ਸ਼੍ਰੀ ਅਕਾਲ ਵੀਰ ਜੀ ਆ ਲਓ ਪਾਣੀ ਸਤਿ ਸ਼੍ਰੀ ਅਕਾਲ ਭੈਣ ਹੋਰ ਠੀਕ ਠਾਕ ਤੁਹਾਡੇ ਪੇਕੇ ਠੀਕ ਨੇ ਠੀਕ ਹੈ ਵੀਰ ਜੀ ਦੁਬਾਰਾ ਕਿਹੋ ਤੁਸੀਂ ਕੀ ਕਿਹਾ ਮੈਂ ਤਾਂ ਇਹੀ ਕਿਹਾ ਕਿ ਸਤਿ ਸ਼੍ਰੀ ਅਕਾਲ ਭੈਣ ਜੀ ਗਰੀਬ ਦੇ ਘਰ ਵਾਲੀ ਨੂੰ ਹਰ ਕੋਈ ਭਾਬੀ ਕਹਿੰਦਾ ਚਾਹੇ ਉਹ ਕਿਸੇ ਦੀ ਚਾਚੀ ਤਾਈ ਲੱਗਦੀ ਹੋਵੇ ਚਾਹੇ ਉਹ ਕਿਸੇ ਦੀ ਨੂੰਹਾਂ ਦੀ ਥਾਂ ਲੱਗਦੀ ਹੋਵੇ ਪਰ ਹਰ ਕੋਈ ਭਾਬੀ ਕਹਿ ਕੇ ਬੁਲਾਉਂਦਾ ਜੀ ਤੁਸੀਂ ਮੇਰੀ ਜ਼ਿੰਦਗੀ ਦੇ ਪਹਿਲੇ ਬੰਦੇ ਹੋ ਜਿਨ੍ਹਾਂ ਦੀ ਮੈਂ ਲੱਗਦੀ ਤਾਂ ਭਾਬੀ ਦੀ ਥਾਂ ਹੈ ਪਰ ਫਿਰ ਵੀ ਮੈਨੂੰ ਭੈਣ ਕਹਿ ਕੇ ਬੁਲਾਇਆ ਤੇ ਮੇਰੇ ਪੇਕਿਆਂ ਦੀ ਖਬਰ ਸਾਰ ਲਈ ਜਿਉਂਦਾ ਰਹਿ ਵੀਰਾ ਹਾਲ ਹੈ ਪਾਣੀ ਲੰਬੀਆਂ ਉਮਰਾਂ ਮਾਣੇ ਇਹੋ ਜੀ ਕੋਈ ਗੱਲ ਨਹੀਂ ਭੈਣ ਸਾਨੂੰ ਔਰਤਾਂ ਦਾ ਸਤਿਕਾਰ ਕਰਨਾ ਚਾਹੀਦਾ ਜੇ ਤੁਹਾਡੇ ਨਾਲੋਂ ਉਮਰ 'ਚ ਛੋਟੀ ਆ ਤਾਂ ਧੀ ਕਹਿ ਦਿਓ ਜੇ ਵੱਡੀ ਆ ਤੇ ਬਰੋਬਰ ਆ ਤਾਂ ਭੈਣ ਕਹਿ ਕੇ ਸੰਬੋਧਿਤ ਕਰਨਾ ਚਾਹੀਦਾ ਭਾਬੀ ਸ਼ਬਦ ਨੂੰ ਲੋਕਾਂ ਨੇ ਟੀਚਰ ਬਣਾ ਲਿਆ ਮਜ਼ਾਕ ਕਰਨ ਲਈ ਲੰਬੜਦਾਰ ਸਾਹਿਬ ਜੇ ਤੁਹਾਡੇ ਵਰਗੀ ਸੋਚ ਸਭ ਦੀ ਹੋ ਜਾਵੇ ਤੇ ਹਰ ਕੋਈ ਰਿਸ਼ਤਿਆਂ ਦੀ ਕਦਰ ਤੇ ਇੱਜ਼ਤ ਕਰਨੀ ਸਿੱਖ ਜਾਵੇ ਤਾਂ ਇਹ ਜਾਤ ਪਾਤ ਦਾ ਪਾੜਾ ਬਿਲਕੁਲ ਖਤਮ ਹੋ ਜਾਵੇ ਲੰਬੜਦਾਰ ਜੀ ਅਸੀਂ ਬਾਬੇ ਨਾਨਕ ਦੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ ਸਾਡੇ ਧਰਮ 'ਚ ਜਾਤ ਪਾਤ ਤੇ ਉੱਚ ਨੀਚ ਲਈ ਕੋਈ ਥਾਂ ਨਹੀਂ ਮੇਰੀ ਤਾਂ ਇਹੀ ਸੋਚ ਹੈ ਜੀ ਜੇ ਤੁਸੀਂ ਕਿਸੇ ਦੀ ਧੀ ਭੈਣ ਨੂੰ ਧੀ ਭੈਣ ਕਹਿ ਕੇ ਸਤਿਕਾਰ ਕਰੇਂਗੇ ਹੋ ਤਾਂ ਤੁਹਾਨੂੰ ਵੀ ਦੁੱਗਣਾ ਸਤਿਕਾਰ ਮਿਲੂਗਾ ਵੀਰ ਜੀ ਹੁਣ ਤੁਸੀਂ ਬੈਠੋ ਮੈਂ ਤੁਹਾਡੇ ਵਾਸਤੇ ਵਧੀਆ ਜੀ ਚਾਹ ਲੈ ਕੇ ਆਉਣੀ ਹੈ ਬਣਾ ਕੇ ਠੀਕ ਹੈ ਆਏ ਆਏ